जय वाल्मीकि जय वाल्मीकि जय वाल्मीकि।
वाल्मीकि महाराज की जय। जो बोले ईसो निरपै भगवान वाल्मीकि महाराज की जय। गुरु प्यारी साध संगत जी, एक बार फिर असी भगवान वाल्मीकि मंदिर बैडफर्ड तो कांशी टीवी के माध्यम राही आप संगत के सामने रूबरू होए हाँ। भगवान वाल्मीकि जी की पवित्र बाणी श्री योग विश महाराज के विचार जो हैं वो आप दे नाल सांझे करांगे। आओ सब तो पहलों असी उस प्रभु परमेश्वर को नमस्कार करिए, फिर आप बाणी के नाल जुड़ांगे। सचित आनंद रूप आत्मा नू जिस विच सर्व जीव पासते हैं ते लीन हुंदे हैं ते स्थित हुंदे हैं ते जिस तो ज्ञाता ज्ञान ते ज्ञेयम दृष्टा दर्शन ते दृश्य करता कारण ते क्रिया सिद्ध हुंदे हैं ते जिस आनंद के कारण करके संपूर्ण विश्व आनंदवान है ते जिस आनंद करके जीव जिउंदे हैं उस आनंद रूप आत्मा नू नमस्कार है। गुरु प्यारी साध संगत जी, जो पिछले हफ्ते प्रसंग की समाप्ति हुई सी उस विच भगवान वाल्मीकि जी ने सानू समझाया सी कि जिस पदार्थ का अनुभव होवे ते जिस संस्कार हिरदे विच दृढ़ होवे उस संसार जो चित फुरे उसका नाम वासना है। कि ये जो वासना है ये साढ़े चित दे विचों उठती है और ये वासना दा करके असी पदार्थों का अनुभव करते हाँ। अज का जो प्रसंग है उस विच भगवान वाल्मीकि जी सानू समझाते हैं और इस बाणी का उपदेश श्री रामचंद्र जी नू उन्होंने गुरु वशिष्ठ जी को मिल रहा है। उत्पत्ति प्रकरण विच भगवान वाल्मीकि जी सानू समझाते हैं आत्म तत् अद्वैत है, उस विच ना मौजूद द्वैत मौजूद लगता है। कि यह जो परमात्मा का तत् है उहदे नाल कोई संसारी गल नहीं जुड़ी हुई और ये जो ना मौजूद ये एक झूठ जो संसार है उहदे विच सच की तरह प्रतीत हुंदा है। इस करके उसका नाम अविद्या है ते अपने स्वरूप नूं भुला के अपने नाश लई संपन्न चेष्टा करन ते शुद्ध आत्मा विच विकल्प चुकण दा नाम मूल अविद्या है। इस करके भगवान वाल्मीकि जी सानूं समझाउंदे हन कि इसे दा नाम ही असल दे विच अज्ञानता अविद्या है। अपने स्वरूप नूं इंसान जो परमात्मा दा रूप साढ़े विच आत्मा दे रूप विच विराजमान है उस नूं भुला के इंसान अपने कम कारज करदा है ते अपनी आत्मा नूं भुल जांदा है ते यही ही मूल अविद्या दा कारण बनता है। शब्द स्पर्श रूप रस गंध इन्हां पंज इंद्रियां नूं विखाउण वाला परमात्मा है ते अद्वैत तत् आत्मा विच जिस दृढ़ जाण नूं रचिया है उस संबंध कलना दा नाम कुदरत है ते जो असत नूं सत ते सत नूं सत वांग विखाउंदी है उह माया अखवाउंदी है। सो ये जो पंज इंद्रियां हन साढ़े विच जिन्हां नूं असी साढ़े सेंसिस भी कहने हन शब्द स्पर्श रूप रस गंध इन्हां नूं दिखाउण वाला वो प्रभु परमेश्वर ही है और इस परमात्मा दे तत् विच जो ये एक संसारी जाल रचिया गया है इस नूं असीं कुदरत कह दिंदे हाँ ते ये जो माया जाल है ये सच नूं झूठ ते झूठ नूं सच वांग सानूं दिखाउंदा है। यही ही माया है कि असीं सच नूं झूठ और झूठ नूं सच जाणदे हाँ। भगवान वाल्मीकि जी की सानूं समझाउण दी कोशिश करदे हन कि ये जो संसार है एक मिथ्या भरम है पर ये माया जाल एहो जिहा रचिया गया है कि असी ये एक भरम नूं ये संसार नूं सच समझते हाँ। असी अपनी आत्मा परमात्मा नूं देख नहीं सकते ते उन्हां तों असी दूर हो के बैठे हाँ।
ਸ਼ਬਦ ਸਪਰਸ਼ ਰੂਪ ਰਸਗੰਧ ਦਾ ਅਨੁਭਵ ਕਰਨਾ ਕਰਮ ਹੈ ਅਤੇ ਜਿਸ ਨੂੰ ਕੱਲਾਂ ਵਾਂਗ ਪ੍ਰਾਪਤ ਹੁੰਦਾ ਹੈ ਉਸ ਫੁਰਨ ਬਿਰਤੀ ਨੂੰ ਵਿਪਰਿਆ ਆਖਦੇ ਹਨ ਕਿ ਇਹ ਸਾਡੀਆਂ ਜਿਹੜੀਆਂ ਇੰਦਰੀਆਂ ਹਨ ਇਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਦਾ ਜੋ ਕੰਮ ਹੈ ਉਸ ਨੂੰ ਅਸੀਂ ਕਰਮ ਕਹਿ ਸਕਦੇ। ਜੋ ਅਸੀਂ ਕਰਮ ਕਰਦੇ ਹਾਂ ਆਪਣੇ ਸਰੀਰਕ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਕਰਦੇ ਹਾਂ। ਸ਼ੁੱਧ ਚੇਤਨ ਸੱਤ ਨੂੰ ਕੱਲਾਂ ਵਾਂਗ ਪ੍ਰਾਪਤ ਹੁੰਦਾ ਉਸ ਫੁਰਨ ਬਿਰਤੀ ਨੂੰ ਵਿਪਰਿਆ ਆਖਦੇ। ਉਸ ਤੋਂ ਜਦ ਸੰਕਲਪ ਜਾਲ ਉੱਠਦਾ ਹੈ ਤਦ ਉਸ ਨੂੰ ਜੀਵ ਆਖਦੇ ਹਨ। ਮਨ ਵੀ ਇਸ ਦਾ ਨਾਮ ਹੈ ਅਤੇ ਚਿੱਤ ਵੀ ਇਸ ਦਾ ਨਾਮ ਹੈ ਅਤੇ ਬੰਧ ਵੀ ਇਸ ਦਾ ਨਾਮ ਹੈ। ਹੇ ਰਾਮ ਜੀ, ਪਰਮਾਰਥ ਸ਼ੁੱਧ ਚਿੱਤ ਹੀ ਚੈਤ ਦੇ ਸੰਯੋਗ ਨਾਲ ਅਤੇ ਸਰੂਪ ਨਾਲ ਬਰਫ਼ ਵਾਂਗ ਟਿਕਿਆ ਹੋਇਆ ਹੈ। ਸੋ ਰਾਮ ਜੀ ਕਹਿਣ ਲੱਗੇ, ਹੇ ਭਗਵਾਨ, ਇਹ ਮਨ ਜੜ ਹੈ ਜਾਂ ਚੇਤਨ ਹੈ, ਇੱਕ ਰੂਪ ਮੈਨੂੰ ਦੱਸੋ ਕਿ ਮੇਰੇ ਹਿਰਦੇ ਵਿੱਚ ਟਿਕ ਜਾਵੇ। ਸੋ ਭਗਵਾਨ ਵਾਲਮੀਕ ਜੀ ਸਾਡੇ ਸਾਹਮਣੇ ਸਵਾਲ ਰੱਖਦੇ ਹਨ ਕਿ ਜਿਹੜਾ ਸਾਡਾ ਮਨ ਹੈ ਇਹ ਜੜ ਹੈ ਜਾਂ ਇਹਦੇ ਵਿੱਚ ਚੇਤਨ ਸ਼ਕਤੀ ਹੈ ਕਿ ਇੱਕ ਰੂਪ ਸਾਨੂੰ ਇੱਕ ਰੂਪ ਦੇ ਬਾਰੇ ਪਤਾ ਚੱਲਣਾ ਚਾਹੀਦਾ ਹੈ ਤਾਂ ਕਿ ਅਸੀਂ ਉਸਨੂੰ ਆਪਣੇ ਹਿਰਦੇ ਵਿੱਚ ਟਿਕਾ ਲਈਏ। ਭਗਵਾਨ ਵਾਲਮੀਕ ਜੀ ਸਮਝਾਉਂਦੇ ਹਨ, ਮਨ ਜੜ ਨਹੀਂ ਅਤੇ ਚੇਤਨ ਵੀ ਨਹੀਂ। ਜੜ ਚੇਤਨ ਦੀ ਗੰਢ ਦੇ ਮੱਧ ਭਾਵ ਦਾ ਨਾਮ ਮਨ ਹੈ ਅਤੇ ਸੰਕਲਪ ਵਿਕਲਪ ਵਿੱਚ ਕਲਪਿਤ ਰੂਪ ਮਨ ਹੈ ਕਿ ਇਹ ਜਿਹੜਾ ਸਾਡਾ ਮਨ ਹੈ ਇਹਦੇ ਵਿੱਚ ਚੇਤਨਾ ਵੀ ਨਹੀਂ ਹੈ ਅਤੇ ਇਹ ਜੜ ਵੀ ਨਹੀਂ ਹੈ, ਪਰ ਇਹ ਇੱਕ ਜੜ ਦੀ ਔਰ ਚੇਤਨਤਾ ਦੀ ਗੰਢ ਪਈ ਹੋਈ ਹੈ ਔਰ ਇਹਦੇ ਵਿਚਾਲੇ ਮਨ ਆ ਜਾਂਦਾ ਹੈ ਅਤੇ ਮਨ ਦਾ ਕਰਕੇ ਇਹਦੇ ਵਿੱਚੋਂ ਸੰਕਲਪ ਵਿਕਲਪ ਉੱਠਦੇ ਹਨ। ਇਹ ਮਨ ਉਹੀ ਰੂਪ ਹੈ, ਉਸ ਮਨ ਤੋਂ ਇਹ ਜਗਤ ਪੈਦਾ ਹੋਇਆ ਹੈ ਅਤੇ ਜੜ ਅਤੇ ਚੇਤਨ ਦੋਹਾਂ ਬਾਹਾਂ ਵਿੱਚ ਡੋਲਣ ਵਾਲਾ ਹੈ। ਭਾਵ ਕਦੇ ਜੜ ਭਾਵ ਵੱਲ ਆਉਂਦਾ ਹੈ ਅਤੇ ਕਦੇ ਚੇਤਨ ਭਾਵ ਵੱਲ ਆਉਂਦਾ ਹੈ। ਸੋ ਇਹ ਜਿਹੜਾ ਮਨ ਹੈ ਇਸ ਤੋਂ ਹੀ ਜਗਤ ਪੈਦਾ ਹੋਇਆ ਹੈ, ਮਨ ਨੇ ਹੀ ਜਗਤ ਦੀ ਤਸਵੀਰ ਖਿੱਚੀ ਹੈ ਅਤੇ ਜੜ ਇਹ ਮਨ ਜਿਹੜਾ ਹੈ ਇਹਦੀ ਜੜਤਾ ਔਰ ਚੇਤਨਤਾ ਇਹ ਦੋਨਾਂ ਵਿੱਚ ਹੀ ਡੋਲਦਾ ਫਿਰਦਾ ਹੈ। ਭਾਵ ਕੀ ਹੈ, ਕਦੇ ਮਨ ਜੜ ਬਣ ਜਾਂਦਾ ਹੈ ਅਤੇ ਕਦੀ ਇਹਦੇ ਵਿੱਚ ਚੇਤਨਤਾ ਫੁਰਦੀ ਹੈ। ਸ਼ੁੱਧ ਚੇਤਨ ਮਾਤਰ ਵਿੱਚ ਜੋ ਫੁਰਨਾ ਹੋਇਆ ਉਸ ਦਾ ਨਾਮ ਮਨ ਹੈ ਅਤੇ ਮਨ ਬੁੱਧੀ ਚਿੱਤ ਅਹੰਕਾਰ ਜੀਵ ਆਦਿ ਅਨੇਕ ਸੰਗਿਆਂ ਨੂੰ ਮਨ ਦੀਆਂ ਹਨ ਕਿ ਜੋ ਪ੍ਰਭੂ ਪਰਮੇਸ਼ਰ ਸੱਚ ਹੈ ਉਸਦੇ ਵਿੱਚ ਫੁਰਨਾ ਉੱਠਿਆ ਹੈ ਜਿਸ ਦਾ ਨਾਮ ਮਨ ਹੋਇਆ ਹੈ। ਅਤੇ ਫਿਰ ਮਨ ਤੋਂ ਅੱਗੇ ਬੁੱਧੀ, ਮਨ ਦੀ ਸ਼ਕਤੀ, ਚਿੱਤ, ਅਹੰਕਾਰ ਔਰ ਜੀਵ ਜੋ ਹਨ ਇਹ ਵੱਖਰੇ ਵੱਖਰੇ ਸੰਗਿਆ ਉਸ ਤੋਂ ਜਿਹੜੀਆਂ ਹਨ ਉਹ ਮਨ ਦੀਆਂ ਹੀ ਰਚੀਆਂ ਹੋਈਆਂ ਹਨ। ਜਿਵੇਂ ਇੱਕ ਬਾਜ਼ੀਗਰ ਅਨੇਕ ਸਵਾਂਗਾਂ ਨਾਲ ਅਨੇਕ ਸੰਗਿਆ ਪਾਉਂਦਾ ਹੈ, ਜਿਸ ਸਵਾਂਗ ਧਰਦਾ ਉਸਦਾ ਨਾਮ ਤੋਂ ਖਵਾਉਂਦਾ, ਤਿਵੇਂ ਸੰਕਲਪ ਤੋਂ ਮਨ ਅਨੇਕਾਂ ਸੰਗਿਆ ਪਾਉਂਦਾ ਹੈ। ਕਿ ਦੇਖੋ, ਇੱਕ ਬਾਜ਼ੀਗਰ ਹੁੰਦਾ ਹੈ, ਉਹ ਵੱਖਰੇ ਵੱਖਰੇ ਸਵਾਂਗ ਭਰਦਾ ਹੈ ਅਤੇ ਜਿਹੋ ਜਿਹਾ ਉਹ ਸਵਾਂਗ ਧਰਦਾ ਹੈ ਉਹੋ ਜਿਹਾ ਲੋਕ ਉਸਨੂੰ ਕਹਿ ਕੇ ਬੁਲਾਉਂਦੇ ਹਨ। ਬਿਲਕੁਲ ਇਸੇ ਹੀ ਤਰ੍ਹਾਂ ਜਿਹੜਾ ਸਾਡੇ ਮਨ ਦੇ ਵਿੱਚੋਂ ਸੰਕਲਪ ਉੱਠਦਾ ਹੈ ਉਹ ਅਨੇਕਾਂ ਵੱਖਰੀਆਂ ਵੱਖਰੀਆਂ ਸੰਗਿਆ ਪੈਦਾ ਕਰਦਾ ਹੈ। ਜਿਵੇਂ ਪੁਰਸ਼ ਵਿਚਿੱਤਰ ਕਰਮਾਂ ਨਾਲ ਅਨੇਕ ਸੰਗਿਆ ਪਾਉਂਦਾ ਹੈ, ਪਾਠ ਤੋਂ ਪਾਠਕ ਅਤੇ ਰਸੋਈ ਤੋਂ ਰਸੋਈਆ ਪਾਉਂਦਾ ਹੈ, ਤਿਵੇਂ ਹੀ ਮਨ ਅਨੇਕ ਸੰਕਲਪਾਂ ਤੋਂ ਅਨੇਕ ਸੰਗਿਆ ਪਾਉਂਦਾ ਹੈ। ਸੋ ਭਗਵਾਨ ਵਾਲਮੀਕ ਜੀ ਉਦਾਹਰਣ ਦੇ ਕੇ ਸਮਝਾਉਂਦੇ ਹਨ ਕਿ ਜਿਵੇਂ ਇੱਕ ਮਨੁੱਖ ਕਈ ਤਰ੍ਹਾਂ ਦੇ ਕਰਮ ਕਰਦਾ ਹੈ, ਜਿਸ ਤਰ੍ਹਾਂ ਜੇ ਉਹ ਪਾਠ ਕਰੇ ਤਾਂ ਲੋਕ ਉਹਨੂੰ ਪਾਠਕ ਕਹਿੰਦੇ ਹਨ ਅਤੇ ਜੇ ਰਸੋਈ ਦੇ ਵਿੱਚ ਕੰਮ ਕਰਦਾ ਹੈ ਤਾਂ ਲੋਕ ਉਹਨੂੰ ਰਸੋਈਆ ਕਹਿੰਦੇ ਹਨ। ਬਿਲਕੁਲ ਇਸੇ ਹੀ ਤਰ੍ਹਾਂ ਇਹ ਜਿਹੜਾ ਸਾਡਾ ਮਨ ਹੈ ਇਹਦੇ ਵਿੱਚੋਂ ਸੰਕਲਪ ਉੱਠਦੇ ਹਨ ਅਤੇ ਇਹ ਵੱਖਰੇ ਵੱਖਰੇ ਉਸਦੇ ਨਾਮ ਬਣ ਜਾਂਦੇ ਹਨ। ਇਹ ਜੋ ਮੈਂ ਤੁਹਾਨੂੰ ਚਿੱਧੀਆਂ ਅਨੇਕ ਸੰਗਿਆਂ ਆਖੀਆਂ ਉਹਨਾਂ ਦੇ ਹੋਰ ਹੋਰ ਬਹੁਤ ਪ੍ਰਕਾਰ
ਵਾਦੀਆਂ ਨੇ ਨਾਮ ਰੱਖੇ ਹਨ। ਜਿਹੋ ਜਿਹਾ ਮਨ ਹੈ ਉਹ ਜਿਹਾ ਸੁਭਾਅ ਲੈ ਕੇ ਮਨ, ਬੁੱਧੀ ਅਤੇ ਇੰਦਰੀਆਂ ਨੂੰ ਮੰਨਦੇ ਹਨ। ਕੋਈ ਮਨ ਨੂੰ ਜੜ ਮੰਨਦੇ ਹਨ, ਕੋਈ ਮਨ ਨੂੰ ਵੱਖ ਮੰਨਦੇ ਹਨ ਅਤੇ ਕੋਈ ਅਹੰਕਾਰ ਨੂੰ ਵੱਖ ਮੰਨਦੇ ਹਨ। ਸਾਰੇ ਮਿੱਥਿਆ ਕਲਪਨਾ ਹਨ ਕਿ ਦੇਖੋ ਇਹ ਜੋ ਇਹ ਚਿੱਤ ਦੀਆਂ ਮਨ ਦੀ ਸ਼ਕਤੀ ਜੋ ਚਿੱਤ ਹੈ ਉਹਦੇ ਵੱਖਰੇ ਵੱਖਰੇ ਸੰਗਿਆ ਉਹਦੇ ਨਾਮ ਹਨ। ਉਹਨਾਂ ਨੂੰ ਬਹੁਤ ਲੋਕ ਬੜੇ ਆਪਣੇ ਆਪਣੇ ਤਰੀਕੇ ਨਾਲ ਉਹਨਾਂ ਨੇ ਆਪਣੇ ਨਾਮ ਰੱਖੇ ਹੋਏ ਹਨ। ਜਿਹੋ ਜਿਹਾ ਮਨ ਦਾ ਸੁਭਾਅ ਹੁੰਦਾ ਹੈ ਉਹੋ ਜਿਹੇ ਉਸਦੀ ਬੁੱਧੀ ਅਤੇ ਉਹਦੀਆਂ ਇੰਦਰੀਆਂ ਜੋ ਹਨ ਉਹ ਕਰਦੀਆਂ ਹਨ। ਕਈ ਮਨ ਨੂੰ ਜੜ ਮੰਨਦੇ ਹਨ, ਕਈ ਮਨ ਨੂੰ ਬਿਲਕੁਲ ਵੱਖਰਾ ਮੰਨਦੇ ਹਨ ਅਤੇ ਕਈ ਜੋ ਮਨ ਦੇ ਵਿੱਚੋਂ ਅਹੰਕਾਰ ਉੱਠਦਾ ਹੈ ਉਸ ਨੂੰ ਵੱਖਰਾ ਜਾਣਦੇ ਹਨ। ਪਰ ਇਹ ਜੋ ਕੁਛ ਵੀ ਹੈ ਇਹ ਹਰ ਇੱਕ ਚੀਜ਼ ਇੱਕ ਮਿੱਥਿਆ ਕਲਪਨਾ ਹੈ ਕਿ ਇਹ ਮਿੱਥਿਆ ਜੋ ਪਰਮ ਵਾਲੀ ਕਲਪਨਾ ਆ ਗਈ ਹੈ। ਨਿਆਇਕ ਆਖਦੇ ਹਨ ਕਿ ਸ੍ਰਿਸ਼ਟੀ ਤੱਤਾਂ ਦੇ ਸੂਖਮ ਪਰਮਾਣੂਆਂ ਤੋਂ ਉਪਜੀ ਹੈ। ਜੋ ਨਿਆਇਕ ਹਨ ਉਹ ਸਮਝਦੇ ਹਨ ਕਿ ਜੋ ਸ੍ਰਿਸ਼ਟੀ ਹੈ ਇਹ ਜੋ ਸ੍ਰਿਸ਼ਟੀ ਦੇ ਤੱਤ ਹਨ ਉਹਨਾਂ ਦੇ ਬਿਲਕੁਲ ਛੋਟੇ ਤੋਂ ਛੋਟੇ ਪਰਮਾਣੂਆਂ ਤੋਂ ਉਪਜੀ ਹੈ। ਜਦ ਪਰਲੋ ਹੁੰਦਾ ਹੈ ਤਾਂ ਸਥੂਲ ਤੱਤ ਪਰਲੋ ਹੋ ਜਾਂਦੇ ਹਨ ਅਤੇ ਉਹਨਾਂ ਦੇ ਸੂਖਮ ਪਰਮਾਣੂ ਰਹਿੰਦੇ ਹਨ ਅਤੇ ਫਿਰ ਉਤਪਤੀ ਕਾਲ ਵਿੱਚ ਉਹ ਸੂਖਮ ਪਰਮਾਣੂ ਦੁਗਣੇ ਤਿਕੁਣੇ ਆਦਿਕ ਹੋ ਕੇ ਸਥੂਲ ਹੁੰਦੇ ਹਨ। ਉਹ ਪੰਜ ਤੱਤਾਂ ਤੋਂ ਸ੍ਰਿਸ਼ਟੀ ਹੁੰਦੀ ਹੈ ਕਿ ਜਦੋਂ ਪਰਲੇ ਆਉਂਦੀ ਹੈ। ਜਿਹੜੇ ਸਥੂਲ ਤੱਤ ਹੁੰਦੇ ਹਨ ਇਹ ਸ੍ਰਿਸ਼ਟੀ ਵਿੱਚ ਉਹ ਸਾਰੇ ਪਰਲੋ ਹੋ ਜਾਂਦੇ ਭਾਵ ਖਤਮ ਹੋ ਜਾਂਦੇ ਹਨ ਅਤੇ ਉਹਨਾਂ ਦੇ ਜਿਹੜੇ ਬਾਲੇ ਛੋਟੇ ਜੋ ਪਰਮਾਣੂ ਹੁੰਦੇ ਹਨ ਉਹ ਰਹਿ ਜਾਂਦੇ ਹਨ। ਫਿਰ ਜਦੋਂ ਉਤਪਤੀ ਹੁੰਦੀ ਹੈ ਅਤੇ ਉਹ ਜਿਹੜੇ ਬਿਲਕੁਲ ਛੋਟੇ ਪਰਮਾਣੂ ਹੁੰਦੇ ਹਨ ਸੂਖਮ ਪਰਮਾਣੂ ਹੁੰਦੇ ਹਨ ਉਹ ਦੁੱਗਣੇ ਤਿਗਣੇ ਆਦਿ ਹੋ ਜਾਂਦੇ ਹਨ ਅਤੇ ਉਹ ਹੌਲੀ ਹੌਲੀ ਵੱਧ ਜਾਂਦੇ ਹਨ ਅਤੇ ਫਿਰ ਉਹਨਾਂ ਦੇ ਵਿੱਚੋਂ ਹੀ ਇਹ ਪੰਜ ਤੱਤਾਂ ਦੀ ਸ੍ਰਿਸ਼ਟੀ ਪੈਦਾ ਹੋ ਜਾਂਦੀ ਹੈ। ਸਾਂਖ ਮੰਤ ਵਾਲੇ ਆਖਦੇ ਹਨ ਕਿ ਕੁਦਰਤ ਅਤੇ ਮਾਇਆ ਦੇ ਪਰਿਣਾਮ ਤੋਂ ਸ੍ਰਿਸ਼ਟੀ ਹੁੰਦੀ ਹੈ ਅਤੇ ਚਾਰ ਵਾਕ ਧਰਤੀ ਪਾਣੀ ਤੇਜ਼ ਹਵਾ ਚਾਰ ਤੱਤਾਂ ਦੇ ਇਕੱਠੇ ਹੋਣ ਨਾਲ ਸ੍ਰਿਸ਼ਟੀ ਉਪਜਾਉਣ ਲਈ ਮੰਨਦੇ ਹਨ ਅਤੇ ਚਾਰ ਤੱਤਾਂ ਦੇ ਸਰੀਰ ਨੂੰ ਪੁਰਸ਼ ਮੰਨਦੇ ਹਨ ਅਤੇ ਆਖਦੇ ਹਨ ਕਿ ਜਦ ਤੱਤ ਆਪਣੇ ਆਪ ਤੋਂ ਵਿਛੜ ਜਾਂਦੇ ਹਨ ਤਾਂ ਪਰਲੋ ਹੁੰਦੀ ਹੈ। ਸੋ ਸਾਂਖ ਮਤ ਵਾਲੇ ਜੋ ਲੋਕ ਹਨ ਉਹ ਇਹ ਕਹਿੰਦੇ ਹਨ ਕਿ ਕੁਦਰਤ ਅਤੇ ਮਾਇਆ ਦੇ ਪ੍ਰਣਾਮ ਤੋਂ ਇਹ ਸ੍ਰਿਸ਼ਟੀ ਪੈਦਾ ਹੋਈ ਹੈ ਅਤੇ ਚਾਰਵਾਕ ਇਹ ਜੋ ਚਾਰਵਾਕ ਇਹ ਕੀ ਮੰਨਦੇ ਹਨ ਕਿ ਧਰਤੀ ਪਾਣੀ ਤੇਜ਼ ਅਤੇ ਹਵਾ ਇਹ ਜਿਹੜੇ ਚਾਰ ਤੱਤ ਹਨ ਇਹ ਜਦੋਂ ਇਕੱਠੇ ਹੁੰਦੇ ਹਨ ਅਤੇ ਇਹਨਾਂ ਦਾ ਕਰਕੇ ਸ੍ਰਿਸ਼ਟੀ ਉਪਜਦੀ ਹੈ ਅਤੇ ਚਾਰ ਤੱਤਾਂ ਦੇ ਸਰੀਰ ਨੂੰ ਉਹ ਚਾਰਵਾਕ ਵਾਲੇ ਪੁਰਸ਼ ਮੰਨਦੇ ਹਨ ਅਤੇ ਆਖਦੇ ਹਨ ਕਿ ਜਦ ਤੱਤ ਆਪਣੇ ਆਪਣੇ ਤੋਂ ਵਿਛੜ ਜਾਂਦੇ ਹਨ ਤਾਂ ਫਿਰ ਪਰਲੋ ਹੋ ਜਾਂਦੀ ਹੈ। ਆਰਹਤ ਹੋਰ ਹੀ ਪ੍ਰਕਾਰ ਮੰਨਦੇ ਹਨ ਅਤੇ ਬੋਧੀ ਅਤੇ ਵੈਸ਼ਿਕ ਆਦਿ ਹੋਰ ਪ੍ਰਕਾਰ ਨਾਲ ਮੰਨਦੇ ਹਨ। ਸੋ ਵੱਖਰੇ ਵੱਖਰੇ ਫਿਰਕੇ ਆਪਣੇ ਆਪਣੇ ਹਿਸਾਬ ਦੇ ਨਾਲ ਇਹ ਮੰਨਦੇ ਹਨ। ਪੰਚ ਰਾਤਰਿਕ ਹੋਰ ਪ੍ਰਕਾਰ ਹੀ ਮੰਨਦੇ ਹਨ ਪਰ ਸਾਰਿਆਂ ਦਾ ਸਿਧਾਂਤ ਇੱਕੋ ਬ੍ਰਹਮ ਤੱਤ ਹੀ ਹੈ। ਸੋ ਪੰਚ ਰਾਤਰਿਕ ਹੋਰ ਵੀ ਜਿਹੜੇ ਫਿਰਕੇ ਹਨ ਉਹ ਹੋਰ ਤਰੀਕੇ ਦੇ ਨਾਲ ਮੰਨਦੇ ਹਨ ਪਰ ਜੋ ਸਾਰਿਆਂ ਦਾ ਸਿਧਾਂਤ ਹੈ ਇੱਕ ਗੱਲ ਸਾਰੇ ਮੰਨਦੇ ਹਨ ਕਿ ਬ੍ਰਹਮ ਤੱਤ ਜੋ ਹੈ ਉਹ ਹੀ ਸੱਚ ਹੈ। ਪਰਮਾਤਮਾ ਇੱਕ ਹੈ, ਜੋ ਕੁਛ ਵੀ ਹੈ ਉਹ ਪਰਮਾਤਮਾ ਦੇ ਵਿੱਚੋਂ ਹੀ ਪੈਦਾ ਹੋਇਆ ਹੈ। ਜਿਵੇਂ ਇੱਕੋ ਸਥਾਨ ਦੇ ਅਨੇਕਾਂ ਰਸਤੇ ਹੋਣ ਤਾਂ ਉਹਨਾਂ ਅਨੇਕਾਂ ਰਸਤਿਆਂ ਤੋਂ ਉਸੇ ਸਥਾਨ ਨੂੰ ਪੁੱਜਦਾ ਹੈ, ਤਿਵੇਂ ਹੀ ਅਨੇਕਾਂ ਮਤਾਂ ਦਾ ਸਵਾਮੀ ਆਤਮ ਸਤਾ ਅਤੇ ਸਾਰਿਆਂ ਦਾ ਸਿਧਾਂਤ ਇੱਕੋ ਹੈ, ਉਸ ਵਿੱਚ ਕੋਈ ਵਾਦ ਪ੍ਰਵੇਸ਼ ਨਹੀਂ ਕਰਦਾ। ਜਿਸ ਤਰ੍ਹਾਂ ਭਗਵਾਨ ਮੋਹਨ ਜੀ ਉਦਾਹਰਣ ਦੇ ਕੇ ਸਮਝਾਉਂਦੇ ਹਨ ਕਿ ਇੱਕ ਜਗ੍ਹਾ ਦੇ ਅਨੇਕਾਂ ਰਸਤੇ ਹੁੰਦੇ ਹਨ ਉਹ ਜਗ੍ਹਾ 'ਤੇ ਪਹੁੰਚਣ ਲਈ ਅਤੇ ਉਹਨਾਂ ਅਨੇਕਾਂ ਰਸਤਿਆਂ ਤੋਂ ਇਨਸਾਨ ਉਸ ਸਥਾਨ 'ਤੇ ਪੁੱਜ ਸਕਦਾ ਹੈ। ਬਿਲਕੁਲ ਇਸੇ ਹੀ ਤਰ੍ਹਾਂ
ਇਹ ਜਿਹੜੇ ਵੱਖਰੇ ਵੱਖਰੇ ਮਤ ਹਨ ਉਹਨਾਂ ਦਾ ਸਵਾਮੀ ਜੋ ਹੈ ਉਹ ਆਤਮਿਕ ਸ਼ਕਤੀ ਹੈ, ਉਹ ਪਰਮਾਤਮਾ ਹੈ ਅਤੇ ਸਾਰਿਆਂ ਦਾ ਸਿਧਾਂਤ ਇੱਕੋ ਹੀ ਹੈ। ਸਾਰੇ ਉਸ ਪ੍ਰਭੂ ਪਰਮੇਸ਼ੁਰ ਨੂੰ ਮੰਨਦੇ ਹਨ, ਪਰਮਾਤਮਾ ਨੂੰ ਸਾਰੇ ਮੰਨਦੇ ਹਨ। ਇਹਦੇ ਵਿੱਚ ਕੋਈ ਵਾਦ ਵਿਵਾਦ ਵਾਲੀ ਗੱਲ ਨਹੀਂ ਆਉਂਦੀ। ਪਰਮਾਤਮਾ ਇੱਕ ਹੈ, ਸਾਰੇ ਇਸ ਗੱਲ ਨੂੰ ਮੰਨਦੇ ਹਨ। ਜਿਤਨੇ ਮਤ ਵਾਲੇ ਹਨ ਉਹ ਆਪਣੇ ਆਪਣੇ ਮਤ ਨੂੰ ਮੰਨਦੇ ਹਨ ਅਤੇ ਦੂਸਰੇ ਦਾ ਅਪਮਾਨ ਕਰਦੇ ਹਨ। ਪਰ ਸਾਡੇ ਵਿੱਚ ਕੀ ਹੈ ਕਿ ਜਿੰਨੇ ਵੱਖਰੇ ਵੱਖਰੇ ਮਤ ਹਨ ਆਪਣੇ ਆਪਣੇ ਮਤ ਨੂੰ ਮੰਨਦੇ ਹਨ ਅਤੇ ਇੱਕ ਦੂਸਰੇ ਦਾ ਉਹ ਅਪਮਾਨ ਕਰਦੇ ਹਨ ਆਪਣੇ ਮਤ ਨੂੰ ਲੈ ਕੇ। ਜਿਵੇਂ ਰਾਹ ਦੇ ਚੱਲਣ ਵਾਲੇ ਆਪਣੇ ਆਪਣੇ ਰਾਹ ਦੀ ਉਪਮਾ ਕਰਦੇ ਹਨ, ਦੂਸਰੇ ਦੀ ਨਹੀਂ ਕਰਦੇ। ਬਿਲਕੁਲ ਉਸੇ ਤਰ੍ਹਾਂ ਜਿਸ ਤਰ੍ਹਾਂ ਤੇ ਰਾਹ 'ਤੇ ਚੱਲਣ ਵਾਲੇ ਸਾਰੇ ਆਪਣੇ ਆਪਣੇ ਰਾਹ ਦੀ ਉਪਮਾ ਕਰਦੇ ਹਨ ਕਿ ਉਹ ਬੜਾ ਅੱਛਾ ਹੈ, ਬੜਾ ਚੰਗਾ ਹੈ, ਪਰ ਦੂਸਰੇ ਦੀ ਨਹੀਂ ਕਰਦੇ। ਤਿਵੇਂ ਹੀ ਮਨ ਦੇ ਵੱਖ ਰੂਪ ਤੋਂ ਅਨੇਕ ਪ੍ਰਕਾਰ ਜਗਤ ਨੂੰ ਆਖਦੇ ਹਨ। ਸੋ ਇਹ ਮਨ ਦੇ ਇਸੇ ਤਰ੍ਹਾਂ ਇਹ ਜੋ ਜਿੰਨੇ ਮਤ ਹਨ ਇਹ ਮਨ ਦੇ ਜਿਹੜੇ ਵੱਖ ਰੂਪ, ਮਨ ਜੋ ਜੀਵ ਨੂੰ ਜਿਸ ਤਰ੍ਹਾਂ ਚਲਾਉਂਦਾ ਹੈ ਉਸੇ ਪ੍ਰਕਾਰ ਉਹ ਜਗਤ ਨੂੰ ਆਖਦੇ ਹਨ। ਇੱਕ ਮਨ ਦੀਆਂ ਅਨੇਕਾਂ ਸੰਗੀਆਂ ਹੋਈਆਂ ਹਨ, ਜਿਵੇਂ ਇੱਕ ਪੁਰਸ਼ ਨੂੰ ਅਨੇਕ ਪ੍ਰਕਾਰ ਨਾਲ ਆਖਦੇ ਹਨ। ਇਸ਼ਨਾਨ ਕਰਨ ਨਾਲ ਇਸ਼ਨਾਨ ਕਰਤਾ, ਦਾਨ ਕਰਨ ਨਾਲ ਦਾਨੀ, ਤਪ ਕਰਨ ਨਾਲ ਤਪਸਵੀ ਆਦਿ ਕਿਰਿਆ ਅਨੇਕ ਸੰਗੀਆਂ ਹੁੰਦੀਆਂ ਹਨ। ਅਨੇਕ ਸ਼ਕਤੀ ਮਨ ਦੀਆਂ ਆਖੀਆਂ ਹਨ। ਮਨ ਦਾ ਹੀ ਨਾਮ ਜੀਵ, ਵਾਸਨਾ ਅਤੇ ਕਰਮ ਹੈ। ਜਿਸ ਤਰ੍ਹਾਂ ਮਨ ਦੇ ਵੱਖ ਵੱਖ ਰੂਪ ਹਨ ਉਸੇ ਤਰ੍ਹਾਂ ਵੱਖਰੇ ਮਤਾਂ ਵਾਲੇ ਉਹ ਜਗਤ ਨੂੰ ਮੰਨਦੇ ਹਨ। ਇਹ ਮਨ ਦੇ ਵੱਖਰੇ ਨਾਮ ਰੱਖੇ ਗਏ ਹਨ। ਜਿਸ ਤਰ੍ਹਾਂ ਇੱਕ ਇਨਸਾਨ ਹੁੰਦਾ ਹੈ, ਜਿਹੋ ਜਿਹਾ ਉਹ ਕਾਰਜ ਕਰਦਾ ਹੈ ਕਿ ਇਸ਼ਨਾਨ ਕਰਦਾ ਉਹਨੂੰ ਇਸ਼ਨਾਨ ਕਰਨ ਵਾਲਾ ਕਹਿੰਦੇ ਹਨ, ਦਾਨ ਕਰਨ ਵਾਲੇ ਨੂੰ ਦਾਨੀ ਕਹਿੰਦੇ ਹਨ, ਤਪ ਕਰਨ ਵਾਲੇ ਨੂੰ ਤਪਸਵੀ ਕਹਿੰਦੇ ਹਨ। ਬਿਲਕੁਲ ਇਸੇ ਹੀ ਤਰ੍ਹਾਂ ਮਨ ਦੀਆਂ ਵੱਖਰੀਆਂ ਵੱਖਰੀਆਂ ਮਨ ਦੇ ਵੀ ਵੱਖਰੇ ਵੱਖਰੇ ਨਾਮ ਰੱਖੇ ਗਏ ਹਨ ਅਤੇ ਇਹ ਜੋ ਸ਼ਕਤੀਆਂ ਮਨ ਦੀਆਂ ਹਨ ਉਹ ਵੱਖਰੀਆਂ ਵੱਖਰੀਆਂ ਮੰਨੀਆਂ ਗਈਆਂ ਹਨ ਅਤੇ ਮਨ ਹੀ ਅਸਲ ਦੇ ਜੀਵ, ਵਾਸਨਾ ਅਤੇ ਕਰਮ ਵੀ ਸਭ ਕੁਛ ਮਨ ਦਾ ਹੀ ਰੂਪ ਹੈ। ਜੋ ਬੋਲੇ ਸੋ ਨਿਰਪੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੈ ਵਾਲਮੀਕਿ, ਜੈ ਵਾਲਮੀਕਿ, ਜੈ ਵਾਲਮੀਕਿ, ਜੈ ਵਾਲਮੀਕਿ। ਸਤਿਗੁਰ ਉੱਚਾ ਤੇ ਅਸੀਂ ਉੱਚਿਆਂ ਦੇ ਸੰਗ ਲਾਈਆਂ, ਸਦਕੇ ਜਾਵਾਂ ਮੈਂ ਨਾ ਉੱਚਿਆਂ ਦੇ, ਸਦਕੇ ਜਾਵਾਂ ਮੈਂ ਨਾ ਉੱਚਿਆਂ ਦੇ ਤੇ ਜਿਨ੍ਹਾਂ ਨੀ ਜਿਨਾਨੀ ਮਿਆਂ ਨਾਲ ਨਿਭਾਇਆ। ਰੱਖੀ ਚਰਨਾਂ ਚ, ਰੱਖੀ ਚਰਨਾਂ ਚ ਬਣਨਾ ਮੈਂ ਨੇਕ ਮਾਲਕਾ, ਰੱਖੀ ਚਰਨਾਂ ਚ ਬਣਨਾ ਮੈਂ ਨੇਕ ਮਾਲਕਾ, ਮੈਨੂੰ ਚਾਹੀਦਾ ਸਹਾਰਾ ਤੇਰਾ ਏਕ ਮਾਲਕਾ, ਮੈਨੂੰ ਚਾਹੀਦਾ ਸਹਾਰਾ ਤੇਰਾ ਏਕ ਮਾਲਕਾ, ਰੱਖੀ ਚਰਨਾਂ ਚ ਬਣਨਾ ਮੈਂ ਨੇਕ ਮਾਲਕਾ, ਰੱਖੀ ਚਰਨਾਂ ਚ ਬਣਨਾ ਮੈਂ ਨੇਕ ਮਾਲਕਾ, ਮੈਨੂੰ ਚਾਹੀਦਾ ਸਹਾਰਾ ਤੇਰਾ ਏਕ ਮਾਲਕਾ, ਮੈਨੂੰ ਚਾਹੀਦਾ ਸਹਾਰਾ ਤੇਰਾ ਏਕ ਮਾਲਕਾ, ਰੱਖੀ ਚਰਨਾਂ ਚ।
ਹਨੇਰ ਬੰਗਰਾ ਚਾਨਣੇ ਤੋਂ ਬਾਅਦ ਹੋਏ ਹਨੇਰ ਬੰਗਰਾ ਸ਼ੀਸ਼ੇ ਵਿੱਚ ਆਈ ਹੋਈ ਤਰੇੜ ਬੰਗਰਾ ਸ਼ੀਸ਼ੇ ਵਿੱਚ ਆਈ ਹੋਈ ਤਰੇੜ ਬੰਗਰਾ ਹੋ ਗਏ ਹੁਣ ਸਾਡੇ ਹੋ ਗਏ ਹੁਣ ਮੇਰੇ ਇੰਜ ਲੇਖ ਮਾਲਕਾ ਹੋ ਗਏ ਹੁਣ ਇੰਜ ਮੇਰੇ ਲੇਖ ਮਾਲਕਾ ਚਾਹੀਦਾ ਸਹਾਰਾ ਮੈਨੂੰ ਏਕ ਮਾਲਕਾ ਚਾਹੀਦਾ ਸਹਾਰਾ ਤੇਰਾ ਏਕ ਮਾਲਕਾ ਰੱਖੀ ਚਰਨਾਂ 'ਚ ਬਣਨਾ ਮੈਂ ਏਕ ਮਾਲਕਾ ਚਰਨਾਂ 'ਚ ਬਣਨਾ ਮੈਂ ਏਕ ਮਾਲਕਾ ਮੈਨੂੰ ਚਾਹੀਦਾ ਸਹਾਰਾ ਤੇਰਾ ਏਕ ਮਾਲਕਾ ਚਾਹੀਦਾ ਸਹਾਰਾ ਤੇਰਾ ਏਕ ਮਾਲਕਾ ਹੱਥ ਕੋਈ ਪਾਉਂਦਾ ਤੇਰੇ ਬਿਨਾਂ ਦੁੱਖਾਂ ਵਿੱਚ ਹੱਥ ਕੋਈ ਪਾਉਂਦਾ ਕੰਡਿਆਂ ਦੀ ਟਾਣੀ ਨੂੰ ਵੇਖ ਜਿਵੇਂ ਆਉਂਦਾ ਨਹੀਂ ਕੰਡਿਆਂ ਦੀ ਟਾਣੀ ਕੋਲ ਵੇਖ ਕੋਈ ਆਉਂਦਾ ਨਹੀਂ ਫੁੱਲਾਂ ਨੂੰ ਤਾਂ ਤੋੜ ਦੇ ਫੁੱਲਾਂ ਨੂੰ ਤਾਂ ਤੋੜ ਦੇ ਅਨੇਕ ਮਾਲਕਾ ਫੁੱਲਾਂ ਨੂੰ ਤਾਂ ਤੋੜ ਦੇ ਅਨੇਕ ਮਾਲਕਾ ਚਾਹੀਦਾ ਸਹਾਰਾ ਤੇਰਾ ਏਕ ਮਾਲਕਾ ਚਾਹੀਦਾ ਸਹਾਰਾ ਤੇਰਾ ਏਕ ਮਾਲਕਾ ਰੱਖੀ ਚਰਨਾਂ 'ਚ ਬਣਨਾ ਮੈਂ ਏਕ ਮਾਲਕਾ ਚਰਨਾਂ 'ਚ ਬਣਨਾ ਮੈਂ ਏਕ ਮਾਲਕਾ ਮੈਨੂੰ ਚਾਹੀਦਾ ਸਹਾਰਾ ਤੇਰਾ ਏਕ ਮਾਲਕਾ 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 ਰੱਖੀ ਚਰਨਾਂ 'ਚ ਬਣਨਾ ਮੈਂ ਏਕ ਮਾਲਕਾ ਰੱਖੀ ਚਰਨਾਂ 'ਚ ਬਣਨਾ ਮੈਂ ਏਕ ਮਾਲਕਾ ਮੈਨੂੰ ਚਾਹੀਦਾ ਸਹਾਰਾ ਤੇਰਾ ਏਕ ਮਾਲਕਾ ਚਾਹੀਦਾ ਸਹਾਰਾ ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਗੁਰੂ ਪਿਆਰੇ ਸਾਧ ਸੰਗਤ ਜੀ, ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਅਸੀਂ ਕਾਂਸ਼ੀ ਟੀਵੀ ਦੇ ਮਾਧਿਅਮ ਰਾਹੀਂ ਆਪ ਦੇ ਨਾਲ ਭਗਵਾਨ ਵਾਲਮੀਕ ਜੀ ਦੀ ਬਾਣੀ ਦੇ ਵਿਚਾਰ ਲੈ ਕੇ ਜੁੜਦੇ ਹਾਂ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਗੁਰੂ ਪਿਆਰੇ ਸਾਧ ਸੰਗਤ ਜੀ, ਭਗਵਾਨ ਵਾਲਮੀਕ ਜੀ ਸਾਨੂੰ ਆਪਣੀ ਬਾਣੀ ਵਿੱਚ ਸਮਝਾਉਂਦੇ ਹਨ, ਚਿੱਤ ਦੇ ਫੁਰਨੇ ਨਾਲ ਸਾਰਾ ਜਗਤ ਹੋਇਆ ਹੈ ਅਤੇ ਮਨ ਦੇ ਫੁਰਨੇ ਨਾਲ ਜਾਪਦਾ ਹੈ ਕਿ ਇਹ ਜੋ ਸਾਡੇ ਮਨ ਦੀ ਸ਼ਕਤੀ ਚਿੱਤ ਹੈ, ਇਹਦੇ 'ਚੋਂ ਫੁਰਨਾ ਉੱਠਿਆ ਹੈ ਜਿਸ ਨੇ ਇਹ ਜਗਤ ਦੀ, ਇਹ ਸੰਸਾਰ ਦੀ ਤਸਵੀਰ ਸਾਡੇ ਸਾਹਮਣੇ ਲਿਆਂਦੀ ਹੈ। ਅਤੇ ਜਦੋਂ ਸਾਡਾ ਮਨ ਫੁਰਦਾ ਹੈ, ਉਹਦੇ 'ਚੋਂ ਫੁਰਨਾ ਉੱਠਦਾ ਹੈ, ਤਾਂ ਫਿਰ ਸਾਨੂੰ ਸੰਸਾਰ ਜਾਪਦਾ ਹੈ। ਜਦ ਉਹ ਪੁਰਸ਼ ਚੈਤ ਦੇ ਫੁਰਨੇ ਤੋਂ ਰਹਿਤ ਹੁੰਦਾ ਹੈ, ਤਦ ਵੇਖਦਾ ਹੈ
ਤਾਂ ਵੀ ਕੁਝ ਨਹੀਂ ਵੇਖਦਾ। ਔਰ ਜਦੋਂ ਇਨਸਾਨ ਇਹ ਜੋ ਸਾਡਾ ਚਿੱਤ ਹੈ ਇਹਦੇ ਫੁਰਨੇ ਤੋਂ ਰਹਿਤ ਹੋ ਜਾਂਦਾ ਹੈ ਤਾਂ ਜੋ ਕੁਛ ਵੇਖਦਾ ਹੈ ਤੇ ਫਿਰ ਉਹ ਕੁਛ ਨਹੀਂ ਵੇਖਦਾ। ਇਹ ਚਿੱਤ ਹੈ ਜਿਹੜਾ ਇਹਦੇ 'ਚੋਂ ਫੁਰਨਾ ਉੱਠਦਾ ਹੈ, ਜੋ ਸੰਸਾਰ ਦੀ ਤਸਵੀਰ ਘੜਦਾ ਹੈ ਸਾਡੇ ਸਾਹਮਣੇ। ਅਤੇ ਜੇ ਅਸੀਂ ਇਹ ਚਿੱਤ ਅਤੇ ਫੁਰਨੇ ਤੋਂ ਰਹਿਤ ਹੋ ਜਾਈਏ ਤਾਂ ਇਹ ਸੰਸਾਰ ਜੋ ਇਹ ਤਸਵੀਰ ਹੈ ਇਹ ਵੀ ਨਾ ਅਸੀਂ ਦੇਖੀਏ। ਇਹ ਪ੍ਰਸਿੱਧ ਸਮਝੋ ਕਿ ਜਿਸ ਪੁਰਸ਼ ਨੂੰ ਇੰਦਰੀਆਂ ਦੇ ਵਿਸ਼ੇ ਸ਼ਬਦ ਰੂਪ ਸ਼ਬਦ ਸਪਰਸ਼ ਰੂਪ ਰਸਗੰਧ ਇਸ਼ਟ ਅਨਿਸ਼ ਵਿੱਚ ਖੁਸ਼ੀ ਗਮ ਦਿੰਦਾ ਹੈ ਉਸ ਦਾ ਨਾਮ ਜੀਵ ਹੈ। ਇਹ ਬਿਲਕੁਲ ਪ੍ਰਸਿੱਧ ਸਾਨੂੰ ਗੱਲ ਸਮਝਣੀ ਚਾਹੀਦੀ ਹੈ ਕਿ ਜਿਹੜੇ ਇਨਸਾਨ ਨੂੰ ਇੰਦਰੀਆਂ ਦੇ ਵਿਸ਼ੇ ਸਰੀਰ ਦੇ ਜਿਹੜੀ ਇੰਦਰੀਆਂ ਹਨ ਜਿਸ ਤਰ੍ਹਾਂ ਸ਼ਬਦ ਸਪਰਸ਼ ਰੂਪ ਰਸ ਗੰਧ ਅੱਛਾ ਮਾੜਾ ਖੁਸ਼ੀ ਗਮ ਇਹ ਮਨ ਤੋਂ ਮਿਲਦਾ ਹੈ ਅਤੇ ਮਨ ਦਾ ਕਰਕੇ ਉਸਨੂੰ ਅਸੀਂ ਜੀਵ ਕਹਿੰਦੇ ਹਾਂ। ਮਨ ਤੋਂ ਹੀ ਸਭ ਸਿੱਧ ਹੁੰਦਾ ਹੈ ਅਤੇ ਸਾਰੇ ਅਰਥਾਂ ਦਾ ਕਾਰਨ ਮਨ ਹੀ ਹੈ। ਇਹ ਜੋ ਕੁਛ ਵੀ ਅਸੀਂ ਕਰਦੇ ਹਾਂ ਮਨ ਦਾ ਕਰਕੇ ਕਰਦੇ ਹਾਂ ਅਤੇ ਸਾਰੇ ਜੋ ਅਰਥ ਹਨ ਉਹਨਾਂ ਦਾ ਕਾਰਨ ਮਨ ਹੀ ਬਣਦਾ ਹੈ। ਜੋ ਪੁਰਸ਼ ਚੈਤ ਤੋਂ ਛੁੱਟਦਾ ਹੈ ਉਹ ਮੁਕਤ ਰੂਪ ਹੈ ਅਤੇ ਜਿਸ ਨੂੰ ਚੈਤ ਦਾ ਸੰਯੋਗ ਹੈ ਉਹ ਬੰਧਨ ਵਿੱਚ ਬੰਨਿਆ ਹੋਇਆ ਹੈ। ਸੋ ਭਗਵਾਨ ਵਾਲਮੀਕ ਜੀ ਸਮਝਾਉਂਦੇ ਹਨ ਕਿ ਉਹ ਜੀਵ ਜਿਹੜੇ ਆਪਣੀ ਚਿੱਤ ਸ਼ਕਤੀ ਤੋਂ ਬਚ ਗਏ ਹਨ ਉਹ ਸਮਝੋ ਕਿ ਮੁਕਤ ਹੋ ਗਏ ਹਨ ਅਤੇ ਜਿਨ੍ਹਾਂ ਨੇ ਆਪਣੇ ਆਪ ਨੂੰ ਆਪਣੇ ਚਿੱਤ ਦੇ ਨਾਲ ਜੋੜਿਆ ਹੈ ਉਹ ਬੰਧਨ ਵਿੱਚ ਬੱਝੇ ਸੰਸਾਰ ਦੇ ਨਾਲ ਬੱਝੇ ਹੋਏ ਹਨ ਉਹ ਸੰਸਾਰ ਤੋਂ ਮੁਕਤ ਨਹੀਂ ਹੋ ਸਕਦੇ। ਪੁਰਸ਼ ਮਨ ਨੂੰ ਸਿਰਫ ਜੜ ਮੰਨਦੇ ਹਨ ਉਹਨਾਂ ਨੂੰ ਅਤਿਅੰਤ ਜੜ ਸਮਝੋ ਅਤੇ ਜੋ ਪੁਰਸ਼ ਮਨ ਨੂੰ ਸਿਰਫ ਚੇਤਨ ਮੰਨਦੇ ਹਨ ਉਹ ਵੀ ਜੜ ਹਨ। ਜਿਹੜੇ ਪੁਰਸ਼ ਮਨ ਨੂੰ ਸਮਝਦੇ ਹਨ ਕਿ ਜੜ ਹੈ ਇਹਦੀ ਆਪਣੀ ਕੋਈ ਹੋਂਦ ਨਹੀਂ ਹੈ ਉਹਨਾਂ ਨੂੰ ਅਤਿਅੰਤ ਜੜ ਸਮਝਣਾ ਚਾਹੀਦਾ ਹੈ ਕਿਉਂਕਿ ਉਹ ਜੀਵ ਖੁਦ ਆਪ ਵੀ ਜੜ ਹਨ। ਇਹ ਮਨ ਸਿਰਫ ਜੜ ਨਹੀਂ ਅਤੇ ਨਾ ਸਿਰਫ ਚੇਤਨ ਹੀ ਹੈ। ਜੋ ਮਨ ਦਾ ਇੱਕੋ ਰੂਪ ਹੋਵੇ ਤਾਂ ਸੁੱਖ ਆਦਿ ਵਿੱਚ ਵਿਚਿੱਤਰਤਾ ਨਾ ਹੋਣ ਅਤੇ ਜਗਤ ਦੀ ਲੀਨਤਾ ਵੀ ਨਹੀਂ ਕਿਉਂਕਿ ਜੇ ਇਹ ਮਨ ਸਿਰਫ ਜੜ ਹੋਵੇ ਜਾਂ ਸਿਰਫ ਚੇਤਨ ਹੋਵੇ ਤਾਂ ਮਨ ਦਾ ਇੱਕ ਰੂਪ ਹੋਵੇ ਪਰ ਮਨ ਦੇ ਦੋਨੋਂ ਹੀ ਰੂਪ ਹਨ। ਇਹ ਜੜ ਵੀ ਹੈ ਅਤੇ ਇਹਦੇ ਵਿੱਚ ਚੇਤਨਤਾ ਵੀ ਹੈ। ਇਸੇ ਕਰਕੇ ਸਾਨੂੰ ਇਸ ਤੋਂ ਸੁੱਖ ਦੁੱਖ ਮਿਲਦਾ ਹੈ ਔਰ ਇਹ ਜਗਤ ਜੋ ਹੈ ਇਹ ਸਾਨੂੰ ਦਿਸਦਾ ਹੈ। ਜੋ ਸਿਰਫ ਚੇਤਨ ਹੀ ਰੂਪ ਹੋਵੇ ਤਾਂ ਜਗਤ ਦਾ ਕਾਰਨ ਨਹੀਂ ਹੋ ਸਕਦਾ ਅਤੇ ਜੋ ਸਿਰਫ ਜੜ ਰੂਪ ਹੋਵੇ ਤਾਂ ਵੀ ਜਗਤ ਦਾ ਕਾਰਨ ਨਹੀਂ ਕਿਉਂਕਿ ਸਿਰਫ ਜੜ ਪੱਥਰ ਰੂਪ ਹੁੰਦਾ ਹੈ। ਸੋ ਭਗਵਾਨ ਵਾਲਮੀਕ ਜੀ ਸਮਝਾਉਂਦੇ ਹਨ ਕਿ ਜੇ ਸੰਸਾਰ ਦਾ ਕਾਰਨ ਨਹੀਂ ਤਾਂ ਫਿਰ ਇਹ ਪੱਥਰ ਰੂਪ ਹੋਵੇ ਪਰ ਇਹ ਸੰਸਾਰ ਸਾਨੂੰ ਸੱਚ ਦੀ ਤਰ੍ਹਾਂ ਨਜ਼ਰ ਆਉਂਦਾ ਹੈ। ਸੋ ਇਹ ਚੇਤਨ ਰੂਪ ਵੀ ਹੈ ਅਤੇ ਜੜ ਰੂਪ ਵੀ ਹੈ। ਜਿਵੇਂ ਪੱਥਰ ਤੋਂ ਕੁਝ ਕਿਰਿਆ ਪੈਦਾ ਨਹੀਂ ਹੁੰਦੀ ਤਿਵੇਂ ਹੀ ਸਿਰਫ ਜੜ ਮਨ ਜਗਤ ਕਾਰਨ ਨਹੀਂ ਹੁੰਦਾ ਕਿ ਦੇਖੋ ਜਿਸ ਤਰ੍ਹਾਂ ਇੱਕ ਪੱਥਰ ਹੁੰਦਾ ਹੈ ਉਹ ਪੱਥਰ ਕੁਛ ਕਰ ਨਹੀਂ ਸਕਦਾ ਬਿਲਕੁਲ ਬਿਲਕੁਲ ਇਸੇ ਹੀ ਤਰ੍ਹਾਂ ਸਿਰਫ ਇਹ ਜੜ ਮਨ ਜਿਹੜਾ ਹੈ ਉਹ ਜਗਤ ਦਾ ਕਾਰਨ ਨਹੀਂ ਹੁੰਦਾ। ਮਨ ਸਿਰਫ ਚੇਤਨ ਵੀ ਨਹੀਂ ਸਿਰਫ ਚੇਤਨ ਤਾਂ ਆਤਮਾ ਹੈ ਜਿਸ ਵਿੱਚ ਕਰਤੱਵ ਆਦਿ ਕਲਪਨਾ ਨਹੀਂ ਹੁੰਦੀ। ਮਨ ਨਾ ਪਰਮਾਤਮਾ ਦਾ ਰੂਪ ਹੈ ਕਿਉਂਕਿ ਜੇ ਪਰਮਾਤਮਾ ਦਾ ਰੂਪ ਹੋਵੇ ਤਾਂ ਇਹਦੇ ਵਿੱਚ ਕਰਤੱਵ ਕਰਨ ਦੀ ਜਾਂ ਕਲਪਨਾ ਕਰਨ ਦੀ ਇਹਦੇ 'ਚ ਹੋਂਦ ਨਾ ਹੁੰਦੀ। ਇਸ ਕਰਕੇ ਮਨ ਸਿਰਫ ਚੇਤਨ ਵੀ ਨਹੀਂ ਅਤੇ ਸਿਰਫ ਜੜ ਵੀ ਨਹੀਂ ਚੇਤਨ ਅਤੇ ਜੜ ਦਾ ਮੱਧ ਭਾਵ ਹੀ ਜਗਤ ਦਾ ਕਾਰਨ ਹੈ। ਇਸ ਕਰਕੇ ਜਿਹੜਾ ਸਾਡਾ ਮਨ ਹੈ ਇਹ ਸਿਰਫ ਇਹਦੇ ਚੇਤਨਤਾ ਇਕੱਲੀ ਨਹੀਂ ਹੈ
ਤੇ ਨਾ ਹੀ ਇਹ ਜੜ ਹੈ। ਇਹਨਾਂ ਦੇ ਵਿਚਕਾਰ ਜੋ ਮੱਧ ਭਾਵ ਹੈ ਉਹ ਜਗਤ ਦਾ ਕਾਰਨ ਬਣਿਆ ਹੈ। ਜਿਵੇਂ ਪ੍ਰਕਾਸ਼ ਸਾਰਿਆਂ ਪਦਾਰਥਾਂ ਦੇ ਪ੍ਰਕਾਸ਼ ਦਾ ਕਾਰਨ ਹੈ, ਤਿਵੇਂ ਹੀ ਮਨ ਸਾਰਿਆਂ ਅਰਥਾਂ ਦਾ ਕਾਰਨ ਹੈ। ਸੋ ਉਦਾਹਰਣ ਦਿੰਦੇ ਹਨ ਭਗਵਾਨ ਜੀ, ਜਿਸ ਤਰ੍ਹਾਂ ਪ੍ਰਕਾਸ਼ ਹੁੰਦਾ ਹੈ ਉਹ ਸਾਰਿਆਂ ਪਦਾਰਥਾਂ ਦਾ ਪ੍ਰਕਾਸ਼ ਕਾਰਨ ਬਣਦਾ ਹੈ, ਬਿਲਕੁਲ ਇਸੇ ਹੀ ਤਰ੍ਹਾਂ ਮਨ ਸਭ ਅਰਥਾਂ ਦਾ ਕਾਰਨ ਬਣਦਾ ਹੈ। ਜਦ ਤੱਕ ਚਿੱਤ ਹੈ ਤਦ ਤੱਕ ਚੈਤ ਜਾਪਦਾ ਹੈ, ਅਤੇ ਜਦ ਚਿੱਤ ਰਹਿਤ ਹੁੰਦਾ ਹੈ ਤਦ ਸਰਬ ਭੂਤ ਜਾਤ ਲੀਨ ਹੋ ਜਾਂਦੇ ਹਨ। ਔਰ ਜਿੰਨੀ ਦੇਰ ਤੱਕ ਇਹ ਚਿੱਤ ਹੈ, ਮਨ ਦੀ ਸ਼ਕਤੀ ਹੈ, ਤਦ ਤੱਕ ਇਹ ਵਿੱਚ ਫੁਰਨ ਉੱਠਦਾ ਹੈ, ਅਤੇ ਜਦ ਚਿੱਤ ਦੀ ਸ਼ਕਤੀ ਖਤਮ ਹੋ ਜਾਂਦੀ ਹੈ ਤਾਂ ਇਸ ਦੇ ਨਾਲ ਹੀ ਸਰਬ ਭੂਤ ਜਾਤ ਵੀ ਲੀਨ ਹੋ ਜਾਂਦੇ ਹਨ। ਜਿਵੇਂ ਇੱਕੋ ਜਲ ਰਸ ਤੋਂ ਅਨੇਕ ਰੂਪ ਹੋ ਪ੍ਰਤੀਤ ਹੁੰਦਾ ਹੈ, ਤਿਵੇਂ ਹੀ ਇੱਕੋ ਮਨ ਅਨੇਕ ਪਦਾਰਥ ਰੂਪ ਹੋ ਕੇ ਪ੍ਰਤੀਤ ਹੁੰਦਾ ਹੈ, ਅਤੇ ਅਨੇਕ ਸੰਗਿਆ ਇਸ ਦੀਆਂ ਸ਼ਾਸਤਰਾਂ ਦੇ ਮਤ ਵਾਲੀਆਂ ਨੇ ਰਚੀਆਂ ਹਨ। ਸਾਰਿਆਂ ਦਾ ਕਾਰਨ ਮਨ ਹੀ ਹੈ, ਅਤੇ ਪਰਮ ਦੇਵ ਪਰਮਾਤਮਾ ਵੀ ਸਾਰਿਆਂ ਸ਼ਕਤੀਆਂ ਵਿੱਚ ਇੱਕ ਸ਼ਕਤੀ ਹੈ। ਉਸ ਪਰਮਾਤਮਾ ਤੋਂ ਹੀ ਇਹ ਫੁਰੀ ਹੈ, ਅਤੇ ਜੜ ਭਾਵ ਫੁਰ ਕੇ ਫਿਰ ਉਸ ਵਿੱਚ ਲੀਨ ਹੁੰਦੀ ਹੈ। ਜਿਵੇਂ ਮੱਕੜੀ ਆਪਣੇ ਮੂੰਹ ਤੋਂ ਜਾਲਾ ਕੱਢ ਕੇ ਫੈਲਾਉਂਦੀ ਹੈ ਅਤੇ ਫਿਰ ਆਪ ਹੀ ਉਸ ਵਿੱਚ ਲੀਨ ਕਰ ਲੈਂਦੀ ਹੈ, ਤਿਵੇਂ ਹੀ ਪਰਮਾਤਮਾ ਤੋਂ ਇਹ ਜੜ ਭਾਵ ਉਪਜਿਆ ਹੈ। ਨਿਤ ਸ਼ੁੱਧ ਅਤੇ ਬੋਧ ਰੂਪ ਬ੍ਰਹਮ ਹੈ, ਉਹ ਜਦ ਪ੍ਰਕਿਰਤ ਭਾਵ ਨੂੰ ਪ੍ਰਾਪਤ ਹੁੰਦਾ ਹੈ ਤਦ ਅਵਿਦਿਆ ਦੇ ਵੱਸ ਕਰਕੇ ਵੱਖ ਵੱਖ ਪ੍ਰਕਾਰ ਦੇ ਜਗਤ ਨੂੰ ਉਤਾਰਦਾ ਹੈ ਅਤੇ ਉਸ ਦੇ ਸਾਰੇ ਪਰਾਏ ਹਨ। ਜੀਵ, ਮਨ, ਚਿੱਤ, ਬੁੱਧੀ, ਅਹੰਕਾਰ ਆਦਿਕ ਸੰਗਿਆ ਮਹਿਲੇ ਚਿੱਤ ਦੀਆਂ ਹੁੰਦੀਆਂ ਹਨ। ਇਹ ਸੰਗਿਆ ਵੱਖ ਵੱਖ ਮਤਵਾਦੀਆਂ ਨੇ ਘੜੀਆਂ ਹਨ, ਪਰ ਸਾਨੂੰ ਸੰਗਿਆ ਨਾਲ ਕੀ ਮਤਲਬ ਹੈ? ਸੋ ਭਗਵਾਨ ਵਾਲਮੀਕ ਜੀ ਸਮਝਾਉਂਦੇ ਹਨ ਕਿ ਜੋ ਸ਼ੁੱਧ ਅਤੇ ਬੋਧ ਰੂਪ ਬ੍ਰਹਮ ਹੈ, ਪਰਮਾਤਮਾ ਹੈ, ਉਹ ਜਦ ਪ੍ਰਕਿਰਤ ਭਾਵ ਨੂੰ ਪ੍ਰਾਪਤ ਹੁੰਦਾ ਹੈ ਤਾਂ ਫਿਰ ਅਵਿਦਿਆ ਦਾ ਕਰਕੇ ਵੱਖ ਵੱਖ ਪ੍ਰਕਾਰ ਦੇ ਜਗਤ ਨੂੰ ਉਤਾਰਦਾ ਹੈ। ਜੀਵ, ਮਨ, ਚਿੱਤ, ਬੁੱਧੀ, ਅਹੰਕਾਰ, ਇਹ ਜਿੰਨੇ ਵੀ ਨਾਮ ਹਨ ਇਹ ਸਾਰੇ ਮੈਲੇ ਚਿੱਤ ਦੇ ਨਾਮ ਹਨ। ਇਹ ਵੱਖਰੇ ਵੱਖਰੇ ਨਾਮ ਜੋ ਹਨ ਇਹ ਮਤਵਾਦੀਆਂ ਨੇ ਘੜੇ ਹਨ, ਪਰ ਸਾਨੂੰ ਇਹ ਨਾਮਾਂ ਦੇ ਨਾਲ ਕੀ ਮਤਲਬ ਹੈ? ਅਸੀਂ ਤਾਂ ਉਸ ਪ੍ਰਭੂ ਪਰਮੇਸ਼ਰ ਪਰਮਾਤਮਾ ਦੇ ਨਾਲ ਜੁੜਨਾ ਹੈ, ਨਾ ਕਿ ਅਸੀਂ ਆਪਣੇ ਮਨ ਦੇ ਨਾਲ ਜੁੜਨਾ ਹੈ। ਨਾਮਾਂ ਦੇ ਵਿੱਚ ਕੀ ਰੱਖਿਆ ਹੈ? ਭਗਵਾਨ ਵਾਲਮੀਕ ਜੀ ਸਮਝਾਉਂਦੇ ਹਨ ਜੋ ਸੱਚ ਨਾਮ ਹੈ ਉਸ ਦੇ ਨਾਲ ਅਸੀਂ ਜੁੜਨਾ ਹੈ। ਭਗਵਾਨ ਵਾਲਮੀਕ ਜੀ ਅੱਗੇ ਸਵਾਲ ਰੱਖਦੇ ਹਨ, ਇਹ ਸਾਰਾ ਜਗਤ ਅਡੰਬਰ ਮਨ ਨੇ ਹੀ ਰਚਿਆ ਹੈ, ਅਤੇ ਸਭ ਮਨ ਰੂਪ ਹੈ, ਅਤੇ ਮਨ ਹੀ ਕਰਮ ਰੂਪ ਹੈ, ਇਹ ਤੁਹਾਡੇ ਕਹਿਣ ਨਾਲ ਮੈਂ ਨਿਸ਼ਚਾ ਕੀਤਾ ਹੈ, ਪਰ ਇਸ ਦਾ ਅਨੁਭਵ ਕਿਵੇਂ ਹੋਵੇ? ਸੋ ਭਗਵਾਨ ਵਾਲਮੀਕ ਜੀ ਸਮਝਾਉਂਦੇ ਹਨ ਕਿ ਇਹ ਸਾਰਾ ਜਗਤ, ਇਹ ਜੋ ਅਡੰਬਰ ਅਸੀਂ ਸਾਡੇ ਅਦਾਲੇ ਪਰਾਲੇ ਦੇਖਦੇ ਹਾਂ, ਇਹ ਮਨ ਨੇ ਹੀ ਰਚਿਆ ਹੈ, ਇਹ ਸਭ ਮਨ ਰੂਪ ਹੀ ਹੈ, ਔਰ ਮਨ ਹੀ ਇਹ ਕਰਮ ਰੂਪ ਹੈ, ਕਰਨ ਕਰਾਉਣ ਵਾਲਾ ਹੈ। ਪਰ ਇਸ ਦਾ ਅਸੀਂ ਫਿਰ ਅਨੁਭਵ ਕਿਸ ਤਰ੍ਹਾਂ ਕਰ ਸਕਦੇ ਹਾਂ? ਇਹ ਮਨ ਭਾਵਨਾ ਮਾਤਰ ਹੈ, ਭਗਵਾਨ ਵਾਲਮੀਕ ਜੀ ਸਮਝਾਉਂਦੇ ਹਨ। ਇਹ ਮਨ ਜੋ ਹੈ ਇਹ ਇਹਦੇ ਵਿੱਚੋਂ ਭਾਵਨਾ ਉੱਠਦੀ ਹੈ, ਜਿਵੇਂ ਪ੍ਰਚੰਡ ਸੂਰਜ ਦੀ ਧੁੱਪ ਮਾਰੂਥਲ ਵਿੱਚ ਪਾਣੀ ਹੋ ਲੱਗਦੀ ਹੈ, ਤਿਵੇਂ ਆਤਮਾ ਦੀ ਝਲਕ ਮਨ ਹੁੰਦਾ ਹੈ। ਕਿ ਦੇਖੋ ਜਿਸ ਤਰ੍ਹਾਂ ਜੋ ਸੂਰਜ ਰੇਗਿਸਤਾਨ ਦੇ ਵਿੱਚ ਚੜ੍ਹਦਾ ਹੈ ਤਾਂ ਉਹਦੀਆਂ ਕਿਰਨਾਂ ਰੇਤਾਂ 'ਤੇ ਪੈਂਦੀਆਂ ਹਨ, ਅਤੇ ਇਸ ਤਰ੍ਹਾਂ ਲੱਗਦਾ ਹੈ ਕਿ ਪਾਣੀ ਹੈ, ਪਰ ਪਾਣੀ ਨਹੀਂ ਹੁੰਦਾ, ਇੱਕ ਚਮਕ ਹੁੰਦੀ ਹੈ। ਬਿਲਕੁਲ ਇਸੇ ਹੀ ਤਰ੍ਹਾਂ ਇਹ ਜੋ ਮਨ ਹੈ ਇਹ ਇੱਕ ਆਤਮਾ ਦੀ ਝਲਕ ਹੈ। ਉਸ ਮਨ ਤੋਂ ਜੋ ਕੁਝ ਜਗਤ ਦਿਸਦਾ ਹੈ ਉਹ ਸਾਰਾ ਮਨ ਰੂਪ ਹੈ, ਕਿਤੇ ਮਨੁੱਖ, ਕਿਤੇ ਦੇਵਤਾ, ਕਿਤੇ ਦੈਂਤ, ਕਿਤੇ ਪੰਛੀ, ਕਿਤੇ ਗੰਧਰਵ, ਕਿਤੇ ਨਾਗ, ਪੁਰਾਲੀ, ਜੋ ਕੁਝ ਰੂਪ ਹਨ ਉਹ ਸਾਰੇ ਮਨ ਤੋਂ ਵਿਸਤਾਰ ਨੂੰ ਪ੍ਰਾਪਤ ਹੋਏ ਹਨ।
ਪਰ ਤ੍ਰਿਣ ਤੋਂ ਲੱਕੜ ਦੇ ਬਰਾਬਰ ਹਨ ਕਿ ਇਹ ਮਨ ਤੋਂ ਜੋ ਸਾਨੂੰ ਜਗਤ ਦਿਸਦਾ ਹੈ ਉਹ ਸਾਰਾ ਮਨ ਰੂਪ ਹੀ ਹੈ। ਇਹ ਜੋ ਸੰਸਾਰ ਅਸੀਂ ਦੇਖਦੇ ਹਾਂ ਇਹ ਮਨ ਰੂਪ ਹੈ। ਇਹਦੇ ਵਿੱਚ ਕਿਤੇ ਮਨੁੱਖ, ਕਿਤੇ ਦੇਵਤਾ, ਕਿਤੇ ਦੈਂਤ, ਕਿਤੇ ਪੰਛੀ, ਕਿਤੇ ਗੰਦਲ, ਕਿਤੇ ਨਾਗਪੁਰਾ, ਜੋ ਕੁਛ ਰੂਪ ਅਸੀਂ ਦੇਖਦੇ ਹਾਂ ਉਹ ਸਾਰੇ ਮਨ ਤੋਂ ਵਿਸਤਾਰ ਉਹਨਾਂ ਨੇ ਪ੍ਰਾਪਤ ਕੀਤਾ ਹੈ। ਮਨ ਤੋਂ ਹੀ ਉਹ ਸਾਰੇ ਰੂਪ ਧਾਰਦੇ ਹਨ, ਪਰ ਉਹ ਬਿਲਕੁਲ ਇੱਕ ਛੋਟੇ ਘਾਹ ਦੇ ਛੋਟੇ ਸੁੱਕੇ ਹੋਏ ਤ੍ਰਿਣ ਦੀ ਤਰ੍ਹਾਂ ਅਤੇ ਲੱਕੜ ਦੇ ਬਰਾਬਰ ਹਨ। ਉਹਨਾਂ ਦੇ ਵਿੱਚ ਵਿਚਾਰਨ ਤੋਂ ਕੀ ਹੈ? ਇਹ ਸਭ ਮਨ ਦੀ ਰਚਨਾ ਹੈ ਅਤੇ ਮਨ ਅਵਿਚਾਰ ਤੋਂ ਸਿੱਧ ਹੈ, ਵਿਚਾਰ ਕਰਨ ਨਾਲ ਨਸ਼ਟ ਹੋ ਜਾਂਦਾ ਹੈ। ਅਤੇ ਜੇ ਅਸੀਂ ਇਹ ਜੋ ਕੁਛ ਅਸੀਂ ਦੇਖਦੇ ਹਾਂ ਉੱਤੇ ਵਿਚਾਰ ਕਰੀਏ ਤਾਂ ਫਿਰ ਕੀ ਹੁੰਦਾ ਹੈ? ਇਹ ਤਾਂ ਸਾਰੀ ਮਨ ਦੀ ਰਚਨਾ ਹੈ ਅਤੇ ਮਨ ਜਿਹੜਾ ਹੈ ਉਹ ਅਗਿਆਨਤਾ ਦਾ ਕਰਕੇ ਸਿੱਧ ਹੋਇਆ ਹੈ। ਅਤੇ ਜੇ ਅਸੀਂ ਵਿਚਾਰ ਕਰੀਏ, ਸੰਤਾਂ ਮਹਾਤਮਾ ਦੀ ਸੰਗਤ ਕਰੀਏ, ਬਾਣੀ ਨੂੰ ਪੜ੍ਹੀਏ ਸੁਣੀਏ, ਸੱਚ ਦੇ ਬਾਰੇ ਪਤਾ ਕਰੀਏ ਤਾਂ ਇਹ ਜੋ ਇਹ ਸੋਚ ਜਿਹੜੀ ਹੈ ਉਹ ਨਸ਼ਟ ਹੋ ਜਾਵੇਗੀ। ਸੱਚ ਦੇ ਬਾਰੇ ਸਾਨੂੰ ਪਤਾ ਚੱਲੇਗਾ। ਮਨ ਦੇ ਨਸ਼ਟ ਹੋਇਆ ਪਰਮਾਤਮਾ ਹੀ ਬਾਕੀ ਰਹਿੰਦਾ ਹੈ, ਜੋ ਸਾਰਿਆਂ ਦਾ ਸਾਖੀ ਭੂਤ, ਸਾਰਿਆਂ ਤੋਂ ਅਤੀਤ, ਸਰਵ ਵਿਆਪਕ, ਇਹ ਸਭਨਾਂ ਦਾ ਆਸਰਾ ਹੈ। ਕਿ ਜਦੋਂ ਅਸੀਂ ਇਹ ਮਨ ਦੀ ਸ਼ਕਤੀ ਨੂੰ ਖਤਮ ਕਰ ਦੇਵਾਂਗੇ, ਇਹ ਮਨ ਜਦੋਂ ਨਸ਼ਟ ਹੋ ਜਾਵੇਗਾ ਤਾਂ ਫਿਰ ਸਿਰਫ ਪਰਮਾਤਮਾ ਹੀ ਰਹਿ ਜਾਵੇਗਾ। ਉਹ ਪਰਮਾਤਮਾ ਹੀ ਸਾਰਿਆਂ ਦਾ ਸਵਾਮੀ ਹੈ, ਸਾਰਿਆਂ ਤੋਂ ਅਤੀਤ ਹੈ ਅਤੇ ਪਰਮਾਤਮਾ ਸਰਵ ਵਿਆਪਕ ਹੈ। ਸਾਡੇ ਅੰਦਰ ਬਾਹਰ ਅਦਾਲੇ ਪਦਾਲੇ ਅਤੇ ਪਰਮਾਤਮਾ ਹੀ ਸਭਨਾਂ ਦਾ ਆਸਰਾ ਹੈ। ਉਸ 'ਤੇ ਪਰਮਾਤਮਾ ਮਨ ਜਗਤ ਨੂੰ ਰਚ ਸਕਦਾ ਹੈ, ਕਿਉਂਕਿ ਸਾਨੂੰ ਪਰਮਾਤਮਾ ਦਾ ਗਿਆਨ ਨਹੀਂ ਹੈ। ਸਾਡੀ ਅਕਲ ਦੇ ਉੱਤੇ ਇਹੋ ਜਿਹਾ ਪਰਦਾ ਪਿਆ ਹੋਇਆ ਹੈ ਕਿ ਅਸੀਂ ਮਨ ਜਗਤ ਨੂੰ, ਮਨ ਜਿਹੜਾ ਸਾਡਾ ਹੈ ਇਹ ਜਗਤ ਨੂੰ ਰਚ ਲੈਂਦਾ ਹੈ, ਸਾਨੂੰ ਉਸ ਪਰਮਾਤਮਾ ਤੋਂ ਦੂਰ ਕਰਦਾ ਹੈ। ਇਸ ਕਾਰਨ ਕਿਹਾ ਹੈ ਕਿ ਮਨ ਅਤੇ ਕਰਮ ਇੱਕ ਰੂਪ ਹਨ ਅਤੇ ਸਰੀਰਾਂ ਦੇ ਕਾਰਨ ਹਨ। ਇਸੇ ਕਰਕੇ ਭਗਵਾਨ ਵਾਲਮੀਕ ਜੀ ਸਾਨੂੰ ਸਮਝਾਉਂਦੇ ਹਨ ਕਿ ਇਹ ਕਿਹਾ ਗਿਆ ਹੈ ਕਿ ਮਨ ਅਤੇ ਕਰਮ ਇੱਕੋ ਹੀ ਰੂਪ ਹਨ। ਮਨ ਦਾ ਕਰਕੇ ਕਰਮ ਕਰਦੇ ਹਾਂ ਅਸੀਂ, ਉਹ ਕਰਮ ਮਨ ਦਾ ਕਰਕੇ ਹੁੰਦੇ ਹਨ। ਅਤੇ ਇਹ ਮਨ ਔਰ ਕਰਮ ਹੀ ਸਰੀਰਾਂ ਦੇ ਕਾਰਨ ਹਨ। ਜਨਮ ਮਰਨ ਆਦਿਕ ਜੋ ਕੁਛ ਵਿਕਾਰ ਹਨ ਉਹ ਮਨ ਤੋਂ ਹੀ ਪ੍ਰਤੀਤ ਹੁੰਦੇ ਹਨ ਅਤੇ ਮਨ ਦੇ ਵਿਚਾਰ ਤੋਂ ਸਿੱਧ ਹੈ, ਵਿਚਾਰ ਕੀਤਿਆਂ ਲੀਨ ਹੋ ਜਾਂਦਾ ਹੈ। ਇਹ ਜੋ ਜੀਵਾਂ ਦਾ ਮਰਨਾ ਜੀਣਾ ਹੈ, ਇਹ ਜਿੰਨੇ ਵੀ ਵਿਕਾਰ ਸੰਸਾਰ ਦੇ ਵਿੱਚ ਹੁੰਦੇ ਹਨ ਉਹ ਮਨ ਤੋਂ ਹੀ ਪ੍ਰਤੀਤ ਹੁੰਦੇ ਹਨ। ਅਤੇ ਮਨ ਸਾਡਾ ਅਵਿਚਾਰ, ਅਵਿਦਿਆ ਦਾ ਕਰਕੇ ਸਿੱਧ ਹੈ। ਜਦੋਂ ਵਿਚਾਰ ਕਰਾਂਗੇ ਤਾਂ ਇਹ ਮਨ ਜਿਹੜਾ ਹੈ ਇਹਦੀ ਸ਼ਕਤੀ ਖਤਮ ਹੋ ਜਾਵੇਗੀ, ਲੀਨ ਹੋ ਜਾਵੇਗੀ। ਜਦ ਮਨ ਲੀਨ ਹੁੰਦਾ ਹੈ ਤਦ ਕਰਮ ਆਦਿਕ ਭਰਮ ਵੀ ਨਸ਼ਟ ਹੋ ਜਾਂਦੇ ਹਨ। ਔਰ ਮਨ ਦੇ ਲੀਨ ਹੋਣ ਨਾਲ ਜੇ ਮਨ ਸਾਡੀ ਆਤਮਾ ਦੇ ਵਿੱਚ ਲੀਨ ਹੋ ਜਾਵੇ ਤਾਂ ਕਰਮ ਭਰਮ ਵੀ ਜਿਹੜੇ ਹਨ ਉਹ ਵੀ ਸਾਰੇ ਨਸ਼ਟ ਹੋ ਜਾਣਗੇ। ਜੋ ਇਸ ਭਰਮ ਤੋਂ ਛੁੱਟਿਆ ਹੈ ਉਹ ਹੀ ਮੁਕਤ ਹੈ ਅਤੇ ਉਹ ਮਨੁੱਖ ਮੁੜ ਜਨਮ ਮਰਨ ਵਿੱਚ ਨਹੀਂ ਆਉਂਦਾ, ਉਸਦਾ ਸਾਰਾ ਭਰਮ ਨਸ਼ਟ ਹੋ ਜਾਂਦਾ ਹੈ। ਔਰ ਜਿਹੜੇ ਜੀਵ ਇਹ ਭਰਮਾਂ ਤੋਂ ਦੂਰ ਹੋ ਗਏ ਹਨ ਉਹ ਹੀ ਮੁਕਤ ਹੋ ਗਏ ਹਨ, ਉਹ ਸੰਸਾਰ ਤੋਂ ਮੁਕਤ ਹੋ ਗਏ ਹਨ, ਆਪਣੇ ਸਰੀਰ ਤੋਂ ਮੁਕਤ ਹੋ ਗਏ ਹਨ। ਉਹ ਫਿਰ ਮੁੜ ਕੇ ਜਨਮ ਮਰਨ ਵਿੱਚ ਨਹੀਂ ਆਉਂਦੇ ਅਤੇ ਉਹਨਾਂ ਦੇ ਸਾਰੇ ਭਰਮ ਨਸ਼ਟ ਹੋ ਜਾਂਦੇ ਹਨ। ਸੋ ਭਗਵਾਨ ਵਾਲਮੀਕ ਦੇ ਕਹਿਣੇ ਮੁਤਾਬਕ ਇਹ ਮਨ ਜਿਹੜਾ ਹੈ ਇਹਦੀ ਸ਼ਕਤੀ ਨੂੰ ਖਤਮ ਕਰਨਾ ਪਵੇਗਾ, ਫਿਰ ਸਾਡੇ ਸਾਰੇ ਭਰਮ ਦੂਰ ਹੋ ਜਾਣਗੇ ਅਤੇ ਅਸੀਂ ਮੁਕਤ ਹੋ ਜਾਵਾਂਗੇ। ਭਗਵਾਨ ਵਾਲਮੀਕ ਜੀ ਸਾਨੂੰ ਅੱਗੇ ਚੱਲ ਕੇ ਸਮਝਾਉਂਦੇ ਹਨ, ਸਵਾਲ ਸਾਡੇ ਸਾਹਮਣੇ ਰੱਖਦੇ ਹਨ ਕਿ ਸੱਤੋ ਗੁਣੀ, ਰਜੋ ਗੁਣੀ ਅਤੇ ਤਮੋ ਗੁਣੀ ਤਿੰਨ ਤਰ੍ਹਾਂ ਦੇ ਜੀਵ ਆਖੇ ਹਨ ਅਤੇ ਉਹਨਾਂ ਦਾ ਪਹਿਲਾ ਕਾਰਨ ਸੱਤ ਅਸੱਤ ਰੂਪ ਮਨ ਆਖਿਆ ਸੀ। ਉਹ ਮਨ ਅਸ਼ੁੱਧ ਰੂਪ ਸ਼ੁੱਧ ਬ੍ਰਹਮ ਤੱਤ ਤੋਂ ਪੁੱਜ ਕੇ
ਵੱਡੇ ਵਿਸਤਾਰ ਰੂਪ ਪਵਿੱਤਰ ਜਗਤ ਨੂੰ ਕਿਵੇਂ ਪ੍ਰਾਪਤ ਹੋਇਆ। ਸੋ ਭਗਵਾਨ ਵਾਲਮੀਕ ਜੀ ਨੇ ਆਪਣੀ ਬਾਣੀ ਦੇ ਸਾਨੂੰ ਸੱਤੋ ਗੁਣੀ, ਰਜੋ ਗੁਣੀ, ਤਮੋ ਗੁਣੀ ਤਿੰਨ ਤਰ੍ਹਾਂ ਦੇ ਜੀਵਾਂ ਬਾਰੇ ਸਾਨੂੰ ਦੱਸਿਆ ਸੀ ਅਤੇ ਉਹਨਾਂ ਦਾ ਕਾਰਨ ਦੱਸਿਆ ਸੀ ਪਹਿਲਾਂ ਕਿ ਇਹ ਜਿਹੜਾ ਸਾਡਾ ਸੱਚ ਔਰ ਝੂਠ ਰੂਪ ਮਨ ਹੈ, ਉਹ ਮਨ ਜਿਹੜਾ ਹੈ ਉਹ ਸ਼ੁੱਧ ਵੀ ਹੈ, ਅਸ਼ੁੱਧ ਵੀ ਹੈ, ਪਰ ਉਹ ਵੀ ਬ੍ਰਹਮ ਤੱਤ ਤੋਂ ਹੀ ਉਪਜਿਆ ਹੈ ਅਤੇ ਵੱਡੇ ਵਿਸਤਾਰ ਰੂਪ ਵਿਚਿੱਤਰ ਜਗਤ ਨੂੰ ਕਿਵੇਂ ਪ੍ਰਾਪਤ ਹੋਇਆ ਹੈ। ਭਗਵਾਨ ਮਾਮਨੀ ਜੀ ਸਮਝਾਉਂਦੇ ਹਨ ਕਿ ਆਕਾਸ਼ ਤਿੰਨ ਹਨ, ਇੱਕ ਚਿਦਾਕਾਸ਼, ਦੂਸਰਾ ਚਿਤਾਕਾਸ਼ ਅਤੇ ਤੀਸਰਾ ਭੂਤਾਕਾਸ਼। ਭਾਵ ਤੋਂ ਉਹ ਸਮਾਨ ਰੂਪ ਹਨ ਅਤੇ ਆਪਣੀ ਆਪਣੀ ਸਤਾ ਹੈ ਕਿ ਇਹ ਜੋ ਆਕਾਸ਼ ਤਿੰਨ ਹਨ, ਇੱਕ ਚਿਦਾਕਾਸ਼ ਉਹ ਪ੍ਰਭੂ ਪਰਮੇਸ਼ਵਰ, ਇੱਕ ਦੂਸਰਾ ਚਿਤਾਕਾਸ਼ ਜੋ ਸਾਡੇ ਮਨ ਦੇ ਵਿੱਚ ਹੁੰਦਾ ਹੈ, ਤੀਸਰਾ ਭੂਤਾਕਾਸ਼ ਜੋ ਜੀਵ ਹਨ। ਪਰ ਸਾਰੇ ਇੱਕੋ ਹੀ ਰੂਪ ਹੈ, ਆਪਣੀ ਆਪਣੀ ਸ਼ਕਤੀ ਦੇ ਵਿੱਚ ਹਨ। ਜੋ ਚਿਤਾਕਾਸ਼ ਭੂਤਾਕਾਸ਼ ਵਿੱਚ ਬਰਾਬਰ ਵਿਆਪ ਰਿਹਾ ਹੈ ਉਹ ਚਿਦਾਕਾਸ਼ ਪਾਰ ਬ੍ਰਹਮ ਹੈ, ਜੋ ਸਾਰਿਆਂ ਭੂਤਾਂ ਦਾ ਕਾਰਨ ਰੂਪ ਹੈ ਅਤੇ ਆਪ ਵਿਕਲਪ ਰੂਪ ਹੈ ਅਤੇ ਸਾਰੇ ਜਗਤ ਨੂੰ ਜਿਸ ਨੇ ਫੈਲਾਇਆ ਉਹ ਚਿਤਾਕਾਸ਼ ਖਵਾਉਂਦਾ ਹੈ। ਦਸ ਦਿਸ਼ਾਵਾਂ ਨੂੰ ਵਿਸਥਾਰ ਕੇ ਜਿਸ ਦਾ ਆਕਾਰ ਪ੍ਰਸ਼ੇਦ ਨੂੰ ਨਹੀਂ ਪ੍ਰਾਪਤ ਹੁੰਦਾ ਉਹ ਸੁਨ ਸਰੂਪ ਹੈ ਅਤੇ ਹਵਾ ਆਦਿਕ ਭੂਤਾਂ ਵਿੱਚ ਆਸਰਾ ਹੈ, ਉਹ ਭੂਤਾਕਾਸ਼ ਅਖਵਾਉਂਦਾ ਹੈ। ਜੋ ਬੋਲੇ ਸੋ ਨਿਰਪੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਪੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਗੁਰੂ ਰੂਪ ਸਾਧ ਸੰਗਤ ਜੀ, ਆਪ ਸਭ ਨੂੰ ਪਤਾ ਹੈ ਕਿ ਜੋ ਗੌਰਮੈਂਟ ਵੱਲੋਂ ਸੈਂਸਿਸ ਆ ਰਹੇ ਹਨ ਇੰਗਲੈਂਡ ਔਰ ਵੇਲਸ ਦੇ ਵਿੱਚ, ਉਹਨਾਂ ਦੀ ਤਾਰੀਖ 21 ਮਾਰਚ 2021 ਹੈ। ਇਸ ਤਾਰੀਖ ਨੂੰ ਸਰਕਾਰ ਵੱਲੋਂ ਨਿਯੁਕਤ ਕੀਤਾ ਗਿਆ ਹੈ। ਆਪ ਸਭ ਭੈਣ ਭਰਾਵਾਂ ਮੋਹਰੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਸੈਂਸਿਸ ਦੇ ਵਿੱਚ ਅਸੀਂ ਰਿਲੀਜੀਅਸ ਕੌਲਮ ਦੇ ਵਿੱਚ, ਭਾਵ ਕਿ ਧਾਰਮਿਕ ਕੌਲਮ ਦੇ ਵਿੱਚ ਸਾਰਿਆਂ ਨੇ ਵਾਲਮੀਕੀ ਲਿਖਣਾ ਹੈ। ਹੁਣ ਸਾਨੂੰ ਗੌਰਮੈਂਟ ਵੱਲੋਂ ਸਪੈਸ਼ਲ ਬਾਰਕੋਡ ਮਿਲੀ ਹੈ ਔਰ ਵਾਲਮੀਕੀ ਕਮਿਊਨਿਟੀ ਜਿਹੜੀ ਹੈ ਉਹਦੇ ਆਪਣੇ ਰਾਈਟ ਦੇ ਵਿੱਚ ਸੈਂਸਸ ਦੇ ਵਿੱਚ ਉਹ ਹਿੱਸਾ ਪਾਵੇਗੀ। ਜੋ ਵੀ ਆਮ ਕਮਿਊਨਿਟੀਜ਼ ਨੂੰ ਗੌਰਮੈਂਟ ਵੱਲੋਂ ਬੈਨੀਫਿਟਸ ਮਿਲਦੇ ਹਨ, ਅੱਗੇ ਚੱਲ ਕੇ ਉਹ ਸਾਡੀ ਵਾਲਮੀਕੀ ਕਮਿਊਨਿਟੀਜ਼ ਨੂੰ ਵੀ ਬੈਨੀਫਿਟਸ ਮਿਲਣਗੇ, ਭਾਵੇਂ ਉਹ ਐਜੂਕੇਸ਼ਨ ਦੇ ਵਿੱਚ ਹੋਣ ਜਾਂ ਹੈਲਥ ਦੇ ਵਿੱਚ ਹੋਣ ਜਾਂ ਹੋਰ ਕੋਈ ਇਹੋ ਜਿਹੇ ਮਾਮਲਿਆਂ ਦੇ ਵਿੱਚ ਹੋਣ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਭ ਦੇ ਮੋਹਰੇ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਸਾਰਿਆਂ ਨੇ ਜੋ ਸਾਨੂੰ ਆਪਣੀ ਵਾਲਮੀਕੀ ਪਹਿਚਾਣ ਮਿਲੀ ਹੈ ਗੌਰਮੈਂਟ ਕੋਲੋਂ, ਉਸ ਦੇ ਨਾਲ ਜੁੜ ਕੇ ਅਸੀਂ ਜੋ ਸੈਂਸਿਸ ਦੇ ਪੇਪਰਸ ਹਨ ਉਹਨਾਂ ਦੇ ਉੱਤੇ ਅਸੀਂ ਧਾਰਮਿਕ ਕੌਲਮ ਦੇ ਵਿੱਚ, ਰਿਲੀਜੀਅਸ ਕੌਲਮ ਦੇ ਵਿੱਚ ਆਪਣੇ ਆਪ ਨੂੰ ਵਾਲਮੀਕੀ ਲਿਖਣਾ ਹੈ। ਜਿਸ ਤਰ੍ਹਾਂ ਇੰਗਲਿਸ਼ ਦੇ ਵਿੱਚ ਕਹਿੰਦੇ ਹਨ ਕਿ ਸਮਾਂ ਆ ਗਿਆ ਹੈ, ਲੈਟ ਸਟੈਂਡ ਐਂਡ ਬੀ ਕਾਊਂਟਡ। ਜੋ ਬੋਲੇ ਸੋ ਨਿਰਪੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।